ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਨਵੀਂ ਵੀਡੀਓ ਲੈ ਕੇ ਆਏ ਜੀ ਤੁਹਾਡੇ ਲਈ। ਕੰਮ ਦੀ ਗੱਲ ਅੱਜ ਆਪਾਂ ਆਪਣੀਆਂ ਜਿਹੜੀਆਂ ਵੱਡੀਆਂ ਗਾਈਆਂ ਉਹ ਲੈ ਕੇ ਆਏ ਹਾਂ। ਅੱਜ ਇਹਨਾਂ ਨੂੰ ਕੋਈ ਦਵਾਈ ਦੇ ਰਹੇ ਹਾਂ ਤੇ ਸਾਰੀਆਂ ਯਾਰਡ ਵਿੱਚ ਇਕੱਠੀਆਂ ਹੋਈਆਂ। ਅੱਜ ਇਹਨਾਂ ਦੀ ਢੂਈ ਤੇ ਇੱਕ ਦਵਾਈ ਪਾਉਣ ਪਾ ਰਹੇ ਹਾਂ ਆਪਾਂ, ਕਿਉਂਕਿ ਹੁਣ ਕੀ ਹੈ, ਹੁਣ 1 ਜੁਲਾਈ ਤੋਂ ਆਪਣੀਆਂ ਗਾਈਆਂ ਸੂਣ ਲੱਗ ਪੈਣੀਆਂ। ਮਤਲਬ ਇੱਥੇ ਸੂਆ ਨਿਊਜ਼ੀਲੈਂਡ 'ਚ ਇਕੱਠਾ ਹੀ ਪੈਂਦਾ। 2-2.5 ਮਹੀਨਿਆਂ 'ਚ ਸਾਰੀਆਂ ਗਾਈਆਂ ਸੂੰਦੀਆਂ। ਜਿਵੇਂ ਹੁਣ ਆਪਣੇ ਕੋਲ 450 ਗਾਂ ਹੈ, ਦੈਨ ਜੁਲਾਈ ਤੇ ਅਗਸਤ ਦੇ 2 ਮਹੀਨਿਆਂ ਦੇ ਵਿੱਚ 450 ਗਾਂ ਸੂਪੂਗੀ। ਮਤਲਬ ਸ਼ੁਰੂ ਹੋਣਗੀਆਂ ਜਿਵੇਂ 2-3 ਹਰ ਰੋਜ਼, ਫਿਰ ਵਧਣਗੀਆਂ। ਹਾਈਐਸਟ ਤਕਰੀਬਨ ਆਪਣੇ ਹੁੰਦਾ 30 ਗਾਈਆਂ ਰੋਜ਼ ਦੀਆਂ, ਫਿਰ ਵੀਕ ਇੱਦਾਂ ਰਹੂਗਾ 30 ਗਾਈਆਂ, ਫਿਰ ਘਟਣ ਲੱਗ ਪੈਣੀਆਂ ਹੌਲੀ ਹੌਲੀ। ਹੁਣ ਦੇਖੋ ਅੱਜ ਨਾਲੇ ਫੀਡ ਖਾ ਰਹੀਆਂ ਗਾਈਆਂ, ਔਗਰ ਖਾਲੀ ਹੋ ਗਿਆ, ਔਗਰ ਭਰਨ ਲੱਗ ਗਿਆ ਦੁਬਾਰਾ, ਗਾਈਆਂ ਆਪਣਾ ਖਾ ਰਹੀਆਂ ਪਰਲੇ ਦੇ ਵਿੱਚੋਂ। ਹੁਣ ਤੁਹਾਨੂੰ ਇੱਕ ਮੈਂ ਦਵਾਈ ਦਿਖਾਉਣਾ, ਜਿਹੜੀ ਆਪਾਂ ਦਵਾਈ ਪਾਉਣੇ ਕਿਉਂ ਪਾ ਰਹੇ ਹਾਂ, ਉਹ ਕੀ ਕੰਮ ਕਰੂਗੀ। ਇਹ ਹੈਗੀ ਜੀ, ਨਾਂ ਹੈ ਸੈਲਫੋਰ। ਮਤਲਬ ਇਹਦੇ ਵਿੱਚ ਹੈਗਾ ਸੈਲੇਨੀਅਮ, ਕਿਉਂਕਿ ਮੈਂ ਇੰਡੀਆ ਕਦੇ ਨਹੀਂ ਸੁਣਿਆ ਸੀ ਵੀ ਸੈਲੇਨੀਅਮ ਨਾਮ ਦੀ ਚੀਜ਼ ਵੀ ਕੋਈ ਹੁੰਦੀ ਹੈ। ਸਾਬੀ ਭਾਜੀ ਆਪਣੇ ਹਾਰਟ ਮੈਨੇਜਰ ਹੈ, ਉਹਨਾਂ ਕੋਲ ਕੋਈ ਇਹੋ ਜਿਹੀ ਕੈਨੀ ਹੈ ਤੇ ਗਨ ਹੈ, ਉਹ ਉਹਨਾਂ ਦੀ ਢੂਈ ਤੇ ਪਾ ਰਹੇ ਆ। ਹੁਣ ਮਤਲਬ ਉਹਨਾਂ ਦੀ ਢੂਈ ਤੇ ਪਾ ਦੇਣੀ, ਉਹਨੂੰ ਪੋਰ ਔਨ ਕਹਿੰਦੇ ਆ, ਪੋਰ ਔਨ ਕਰਨਾ। ਤੇ ਢੂਈ ਦੇ ਵਿੱਚ ਦੀ ਉਹ ਦਵਾਈ ਨੇ ਅੰਦਰ ਚਲੇ ਜਾਣਾ ਸਰੀਰ ਦੇ ਵਿੱਚ। ਇਹਦਾ ਦੇਣ ਦਾ ਕਾਰਨ ਹੈਗਾ ਜੀ ਕਿ ਜੇਰ ਪੈ ਜੇ ਗਾਂ ਦੀ ਸੂਣ ਤੋਂ ਬਾਅਦ। ਜਿਹੜਾ ਸੈਲੇਨੀਅਮ ਹੈ ਇਹ ਜੇਰ ਪਾਉਣ 'ਚ ਹੈਲਪ ਕਰਦਾ। ਜੇ ਨਾ ਪਾਈਏ ਤਾਂ ਜਿਵੇਂ ਮੰਨ ਲਓ ਵੀ 100 ਗਾਈਆਂ ਮਗਰ 10-12 ਗਾਈਆਂ ਇਹੋ ਜਿਹੀਆਂ ਹੁੰਦੀਆਂ ਜਿਹਨਾਂ ਨੂੰ ਜੇਰ ਨਹੀਂ ਪੈਂਦੀ, ਫਿਰ ਉਹ ਐਕਸਪੈਂਸਿਵ ਹੁੰਦਾ ਕਿ ਉਹਨਾਂ ਨੂੰ ਹੋਰ ਦਵਾਈ ਐਂਟੀਬਾਇਓਟਿਕ ਦੇਣਾ ਪੈਂਦਾ, ਦਵਾਈਆਂ ਦੇਣੀਆਂ ਪੈਂਦੀਆਂ ਤਾਂ ਕਿ ਉਹਦੀ ਜੇਰ ਪੈ ਜੇ। ਸੋ ਜੇ ਆਪਾਂ ਇਹ ਸੂਣ ਤੋਂ ਜਿਵੇਂ 2 ਵੀਕ ਪਹਿਲਾਂ ਪਾ ਦਈਦਾ ਤਾਂ ਕਿ ਅੰਦਰ ਚਲਾ ਜਾਵੇ ਸਰੀਰ ਦੇ ਇਹਨਾਂ ਦੇ, ਤੇ ਆਪਣਾ ਕੰਮ ਕਰੇ। ਜਦੋਂ ਵੀ ਗਾਂ ਸੂਣਗੀਆਂ ਤਾਂ ਸੂਣਦੇ ਸਾਰੀ ਨਾਲ ਦੀ ਨਾਲ ਜੇਰ ਵੀ ਪੈ ਜੇ। ਇਸ ਕਰਕੇ ਇਹ ਆਪਾਂ ਹਰ ਸਾਲ ਹੀ ਕਰੀਦਾ ਤੇ ਜ਼ਰੂਰੀ ਵੀ ਹੈ, ਕਿਉਂਕਿ ਇਹ ਸਸਤੀ ਹੈ ਦਵਾਈ। ਅਦਰਵਾਈਜ਼ ਬਹੁਤ ਖਰਚਾ ਹੋ ਜਾਂਦਾ ਇੱਕ ਗਾਂ 'ਤੇ। ਦੂਜੀ ਗੱਲ, ਉਹਦਾ ਪ੍ਰੋਡਕਸ਼ਨ ਵੀ ਡਾਊਨ ਹੋ ਜਾਂਦਾ ਜੇ ਉਹਦੇ ਜੇਰ ਨਾ ਪਵੇ, ਕਿਉਂਕਿ ਗਾਂ ਦੇ ਅੰਦਰ ਗਲ ਜਾਂਦੀ ਹੈ, ਫਿਰ ਉਹ ਦਵਾਈ ਦੇਣੀ, ਫਿਰ ਹੌਲੀ ਹੌਲੀ ਨਿਕਲਦੀ ਹੈ। ਕਈ ਵਾਰੀ ਵੈਟਸ ਨੂੰ ਬੁਲਾਉਣਾ ਪੈਂਦਾ, ਜਾਂ ਕਈ ਵਾਰੀ ਆਪ ਵੀ ਗਲਵ ਚੜ੍ਹਾ ਕੇ ਹੱਥ ਪਾ ਕੇ ਬਾਹਰ ਕੱਢਣੀ ਪੈਂਦੀ ਹੈ। ਸੋ ਆਪਣੇ ਦੋ ਮੋਬ ਹੈ, ਇੱਕ 'ਚ 2 ਸਾਲ ਤੋਂ 4 ਸਾਲ ਵਾਲੀਆਂ ਗਾਈਆਂ ਤਕਰੀਬਨ 170, ਤੇ ਇਹ ਆਪਣੀ 260 ਦੇ ਕਰੀਬ ਗਾਈਆਂ ਇੱਥੇ ਹੈਗੀਆਂ, ਜਿਹੜੀਆਂ ਮਤਲਬ ਤਕਰੀਬਨ 4 ਸਾਲ ਦੀ ਏਜ ਤੋਂ ਲੈ ਕੇ 5 ਸਾਲ ਤੋਂ ਲੈ ਕੇ 8 ਸਾਲ ਦੀ ਉਮਰ ਤੱਕ ਹੈਗੀਆਂ। ਇਹ ਆਪਣੀ ਪੈਟ ਗਾਂ ਹੈ ਜੀ 207। ਸੋ ਅੱਜ ਇਹਨਾਂ ਸਾਰਿਆਂ ਨੂੰ ਪੋਰ ਔਨ ਮਿਲੂਗਾ, ਫਿਰ ਤਕਰੀਬਨ 1 ਜੁਲਾਈ ਤੋਂ ਆਪਾਂ ਬਿਜ਼ੀ ਹੋ ਜਾਵਾਂਗੇ, ਗਾਈਆਂ ਸੌਣ ਲੱਗ ਪੈਣਗੀਆਂ। ਸੋ ਜੀ ਇਹ ਅੱਜ ਇੰਨਾ ਹੀ। ਸੈਲਫੋਰ ਸੈਲੇਨੀਅਮ ਬਹੁਤ ਤਗੜੀ ਚੀਜ਼ ਹੈ। ਜੇ ਤੁਹਾਨੂੰ ਵੀ ਕਿਤੇ ਮੌਕਾ ਮਿਲੇ ਇੰਡੀਆ ਸੂਣ ਤੋਂ ਪਹਿਲਾਂ 2 ਹਫ਼ਤੇ ਪਹਿਲਾਂ ਪਸ਼ੂ ਦੇ ਢੂਈ ਤੇ ਬਿਸਕ ਲਿਆ ਕੇ ਪਾ ਦਿਓ, ਤਾਂ ਉਹਦੇ ਨਾਲ ਜੇਰ ਦੀ ਕੋਈ ਵੀ ਪ੍ਰੋਬਲਮ ਤੁਹਾਨੂੰ ਨਹੀਂ ਆਊਗੀ। ਸੋ ਗਾਈਆਂ ਹੈਪੀ 3 ਕਿਲੋ ਮੀਲ ਖਾ ਕੇ ਜਾਣਗੀਆਂ। ਹਾਲਾਂਕਿ ਇਹਨੂੰ ਆਪਾਂ ਨਹੀਂ ਲੈ ਕੇ ਆਉਂਦੇ ਕਿਉਂਕਿ ਇਹ ਫੈਟ ਮੋਬ ਹੈ, ਬਹੁਤ ਮੋਟੀਆਂ ਆਲਰੇਡੀ, ਪਰ ਅੱਜ ਪੋਰ ਔਨ ਕਰਨਾ ਸੀ, ਇਸ ਕਰਕੇ ਇਹਨਾਂ ਨੂੰ ਲੈ ਕੇ ਆਉਂਦਾ। ਚਲੋ ਇਹ ਵੀ ਮੈਂ ਕਿਹਾ ਚਲੋ 3 ਕਿਲੋ ਖਾ ਜਾਣਗੀਆਂ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।